जानबूझ के यह गल नहीं कहूँगा कि नहीं जी तुम बिल्कुल शराब नहीं पीनी, तुम फिटनेस के बहुत नुकसान करूगी। गल सारी मोडरेशन से है, ये सिर्फ ज़्यादा पंजाबियों टाइप कास्ट किया जाता है कि पंजाबी का बस दारू पी के बकरे बुलाते हैं अपने गाने अपन ए सिखाया जाता है ना भी आप इदा के बंदे हाँ। कि मैं चाहता कि मैं कपड़े वधिया दिखा भी टी शर्ट पाई हुई भी बंदा वधिया लग रहा हो है ना, तो उही गल है आप गोल गले की टी शर्ट भी पाई दी है। हालांकि कई सिंगर ने कहा कि गोल गले की टी शर्ट नाल पग नहीं बनी दी तो आप पाइए हम लोग भी पाते हैं है ना। तो 80-20 के हिसाब न 35 चो अगर थोड़िया 28 मील्स बिल्कुल सही ने तो 6 मील तुम कुछ भी खा लिया ठीक ठाक मतलब अपनी पसंदीदा तुम बिल्कुल सही रहोगे। तुम कोई भी चीज़ मैं कहना दुनिया की कोई भी चीज़ चाहे जिनी मर्जी ऑयली है जिनी मर्जी शुगर वाली है छड़न की लोड़ नहीं है। शायद कई गल शॉकिंग लग सकती है ठीक है जी, बट ये शॉकिंग नहीं है। क्यों? क्योंकि इदी मैटर करती है क्वांटिटी। तो अज के टाइम च मैं कहूँगा कि जोड़ा भी थोड़ा बहुत भी सियाना डाइटिशियन है जोड़ा भी अपने काम प्रति सीरीयस है या अपग्रेडिड है उन्हों पता है प्रोटीन की किन्नी इंपोर्टेंस है। किसी लिए सिर्फ 10 किलो वेट घटा लेना 80 किलो 70 किलो से आ जाना या 70 तो 60 से आ जाना वो फिटनेस है कि सिर्फ मेरे कपड़े फिट आने लग गए मैं फिट हाँ। किसी लिए सिक्स पैक एब्स कढ़ने फिटनेस है, किसी लिए बहुत तगड़े मसल्स होन ते नाल स्ट्रेंथ भी होए वो फिटनेस है ना। इहदी कोई एक डेफिनेशन नहीं हैगी। ये नहीं भी एक गल आप आयुर्वेद चक ली दूजी आप 90% जिंदगी मॉडर्न वे नाल जी रहे हैं। फ्रूट डाइट चले जाओ, कार्निवोर डाइट चले जाओ। कार्निवोर डाइट की है सिर्फ तुसी सारा दिन मांस ही खाओगे ओके। हर तरह की कई तरह की डाइट्स बनाई हुई हैं ठीक है, बट मैं थोड़ा एक गल पुछदा मैं थोड़ा कहाँ भी सारा दिन फ्रूट खाई जा तो जी मैं थोड़ा स्टार्टिंग गल कही भी प्रोटीन आप चाहिए मांसपेशियों लिए ये डाइट के प्रोटीन कितने है। सत श्री अकाल, तुसीं जुड़े हुए हो आज़ाद टी वी दे नाल ते मैं जैसमीन मीनू तुहाडा स्वागत करदी हाँ प्रोग्राम हैल्दी लाइफ दे विच। दोस्तों इस प्रोग्राम दे तहत असीं तुहानूं वक्खो वक्खरे फिटनेस एक्सपर्ट्स दे नाल रूबरू करवाउंदे रहिंदे हाँ ते सेहत नाल जुड़े हुए वक्खो वक्खरे मसलियां बारे तुहानूं जानकारी दिंदे रहिंदे हाँ। ते अज दे इस एपीसोड दे विच साडे नाल बहुत ही खास शख्सियत ने, फिटनेस ट्रेनर ने और पहले सिख यूट्यूबर ने जिन्हों यूट्यूब दे वल्लों प्ले बटन मिलिया होया ते फिटनेस दी ट्रेनिंग दिंदे ने वो और फिटनेस दिया बहुत सारिया वीडियोज़ इनफॉर्मेटिव वीडियोज़ यूट्यूब ते लगातार पाते रहेंगे ने ते लोगों नू अवेयर करते रहेंगे ने। साडे नाल हाज़र ने दमन सिंह जी उर्फ सिक्स पैक, स्वागत है जी। सत श्री अकाल। थैंक यू वेरी मच। एक करेक्शन, सिख फिटनेस यूट्यूबर सीगा मैं पहला, सिख यूट्यूबर नहीं जी, फिटनेस दे विच जिहनूं यूट्यूब वालों पहला। हाँ जी, ओ शब्दां लई माफी। ओ ठीक ठाक हो? बहुत वधिया, थैंक यू वेरी मच तुसीं आए इत्थे। जी जी। अच्छा आपां सब तो पहलां तां तुहाडे नाल बहुत सारियां गल्लां करनियां ने, मैंटल हैल्थ बारे भी तुहाडे नाल गल्लां करांगे, फिजिकल हैल्थ बारे भी गल्लां करांगे ते उस तो पहलां मैं जिहड़े सवाल दे लई थोड़ी जी क्यूरियस हाँ, मैनू जिहड़ा सिक्स पैक जिवें अपने सिक्स पैक तो तुसीं सिक्स पैक ये नाम बारे जरूर जानकारी दिओ। ये नाम मैनू सारे पुछदे ने वैसे, लोकां नू बड़ा कैची भी लगदा। हाँ जी, ये पुरानी गल है, मैं फेसबुक ते फोटोज़ वगैरह अपनी वीडियोज़ पाउंदा हुंदा सी फिटनेस दीआं, जिम दीआं वीडियोज़ हुंदीआं सी, फोटो हुंदीआं सी ते एक वार मैं फोटो पाई ते उही मतलब फोटोज़ करके उदों फेसबुक ते नाल लोग जुड़दे हुंदे सीगे, बाहरले बंदे भी कई वार रिक्वेस्ट भेजदे सी है ना। तो एक बंदे ने कमेंट किया कि दैट्स सिक्स पैक ब्रो, मैं शर्टलैस फोटो पाई हुई सी तो मेरी बॉडी देख के दाढ़ी देख के पग देख के है ना कहता दैट्स सिक्स पैक ब्रो। अच्छा, तो उतों मैं आइडिया आया दिमाग उदा तो मैं नाम चैनल का अपने पहला होंदा सीगा सिंह दमन फिटनेस मेरा नाम है जो फिर मैं उतों सिक्स पैक कर लिया सी। मैनूं लगदा हुंदा वी क्रेज ही हुंदा ते लोकां नूं अवेयर करन दा इह काम कदों शुरू होया तुहाडा? ਇਹ ਦੇਖੋ ਮੈਂ ਜਦੋਂ ਕਾਲਜ ਪੜ੍ਹ ਰਿਹਾ ਸੀਗਾ, ਇੰਜੀਨੀਅਰਿੰਗ ਕਰ ਰਿਹਾ ਸੀਗਾ, ਉਦੋਂ ਹੀ ਮੇਰਾ ਫਿਟਨੈਸ 'ਚ ਇੰਟਰਸਟ ਪੈ ਗਿਆ ਸੀਗਾ, ਮੈਂ ਜਿਮ ਜਾਣਾ ਸ਼ੁਰੂ ਕਰਤਾ ਸੀਗਾ ਅਤੇ ਕਾਲਜ ਟਾਈਮ 'ਚ ਵੀ ਮੈਂ ਜ਼ਿਆਦਾ ਕਿਤਾਬਾਂ ਆਪਣੀਆਂ ਸਿਰਫ ਪਾਸ ਹੋਣ ਨੂੰ ਪੜ੍ਹਨੀਆਂ ਠੀਕ ਹੈ ਅਤੇ ਜ਼ਿਆਦਾ ਫਿਟਨੈਸ ਦੀਆਂ ਪੜ੍ਹਨ ਲੱਗ ਗਿਆ ਸੀਗਾ ਅਤੇ ਫਲਾਣੀ ਬੋਡੀ ਬਿਲਡਿੰਗ ਨਿਊਟ੍ਰੀਸ਼ਨ ਅਤੇ ਸਪਲੀਮੈਂਟੇਸ਼ਨ ਅਤੇ ਉਦੋਂ ਤੋਂ ਇੰਟਰਸਟ ਪੈ ਗਿਆ ਸੀਗਾ ਅਤੇ ਜਦੋਂ ਕਾਲਜ ਪਾਸ ਹੋਇਆ ਅਤੇ ਇੰਜੀਨੀਅਰਿੰਗ ਦੀ ਜੋਬ ਵੀ ਕੀਤੀ
ਬਟ ਮੈਨੂੰ ਇੰਨਾ ਮਤਲਬ ਮਜ਼ਾ ਨਹੀਂ ਆ ਰਿਹਾ ਸੀ ਉਹਦੇ ਵਿੱਚ ਤੇ ਫਿਰ ਮੈਂ ਫਿਟਨੈਸ ਦੇ ਕਿਉਂਕਿ ਆਲਰੇਡੀ ਨੌਲੇਜ ਸੀਗੀ 3-4 ਸਾਲ ਤੋਂ ਪੜ੍ਹ ਰਿਹਾ ਸੀਗਾ ਫਿਰ ਮੈਂ ਸੋਚਿਆ ਕਿ ਇਹਦੇ 'ਚ ਹੀ ਕਰੀਅਰ ਬਣਾਇਆ ਜਾਵੇ ਇਹਦੇ 'ਚ ਹੀ ਫਿਰ ਹੋਰ ਆਪਣੀ ਮਤਲਬ ਐਜ਼ ਅ ਫ੍ਰੀਲਾਂਸ ਟ੍ਰੇਨਰ ਕੰਮ ਕੀਤਾ ਕਈ ਜਿੰਮਾਂ ਦੇ ਵਿੱਚ ਕਿਤੇ 2 ਮਹੀਨੇ ਕੰਮ ਕੀਤਾ ਕਿਤੇ 4 ਮਹੀਨੇ ਕੰਮ ਕੀਤਾ ਬਹੁਤ ਸਾਰੀ ਜਿਹੜੀ ਫਿਟਨੈਸ ਦੀ ਟ੍ਰੇਨਿੰਗ ਦਿੰਦੇ ਹੋ ਤੇ ਬਿਨਾ ਜਿਮ ਤੋਂ ਫਿਟ ਰਿਹਾ ਜਾਂਦਾ ਜਾਂ ਮਤਲਬ ਜ਼ਰੂਰੀ ਹੈ ਸਾਡੀ ਲਾਈਫ ਦੇ ਵਿੱਚ ਜਿਮ? ਦੇਖੋ ਪਹਿਲੀ ਗੱਲ ਆਪਾਂ ਨੂੰ ਮਾਇਨੇ ਸਮਝਣੇ ਪੈਣਗੇ, ਹਰੇਕ ਬੰਦੇ ਲਈ ਫਿਟਨੈਸ ਦੇ ਮਾਇਨੇ ਅਲੱਗ ਅਲੱਗ ਨੇ। ਹਾਂਜੀ, ਕਿਸੇ ਲਈ ਸਿਰਫ 10 ਕਿਲੋ ਵੇਟ ਢਾ ਲੈਣਾ, 80 ਕਿਲੋ ਤੋਂ 70 ਕਿਲੋ ਤੇ ਆ ਜਾਣਾ ਜਾਂ 70 ਤੋਂ 60 ਤੇ ਆ ਜਾਣਾ ਉਹ ਫਿਟਨੈਸ ਹੈ ਕਿ ਸਿਰਫ ਮੇਰੇ ਕੱਪੜੇ ਫਿੱਟ ਆਉਣ ਲੱਗ ਗਏ ਮੈਂ ਫਿੱਟ ਹਾਂ। ਕਿਸੇ ਲਈ 6-ਪੈਕ ਐਬਸ ਕੱਢਣੇ ਫਿਟਨੈਸ ਹੈ, ਕਿਸੇ ਲਈ ਬਹੁਤ ਤਗੜੇ ਮਸਲਸ ਹੋਣ ਤੇ ਨਾਲ ਸਟਰੈਂਥ ਵੀ ਹੋਏ ਉਹ ਫਿਟਨੈਸ ਹੈ, ਹਨਾ। ਇਹਦੀ ਕੋਈ ਇੱਕ ਡੈਫੀਨੇਸ਼ਨ ਨਹੀਂ ਹੈਗੀ, ਹਨਾ। ਤੇ ਇਹ ਆਪਾਂ ਨੂੰ ਇਹ ਡਿਸਾਈਡ ਕਰਨਾ ਪਏਗਾ ਕਿ ਤੁਹਾਡੇ ਲਈ ਫਿਟਨੈਸ ਹੈ ਕੀ, ਤੁਸੀਂ ਕੀ ਮੰਨਦੇ ਹੋ ਫਿਟਨੈਸ ਤੁਹਾਡੇ ਲਈ ਕੀ ਆ? ਮੇਰੇ ਲਈ ਫਿਟਨੈਸ ਇਹ ਹੈ ਕਿ ਤੁਸੀਂ ਮੈਨੂੰ ਪਰਸਨਲੀ, ਮੈਂ ਸ਼ੁਰੂ ਕੀਤਾ ਸੀਗਾ ਜਿਮ ਕਿ ਮੈਂ ਚਾਹੁੰਦਾ ਸੀ ਮੈਂ ਕੱਪੜਿਆਂ ਦੇ ਵਿੱਚ ਵਧੀਆ ਦਿਖਾਂ, ਵੀ ਟੀ ਸ਼ਰਟ ਪਾਈ ਹੋਈ ਬੰਦਾ ਵਧੀਆ ਲੱਗ ਰਿਹਾ ਹੋਏ, ਹਨਾ। ਅਤੇ ਉਹੀ ਗੱਲ ਹੈ, ਆਪਾਂ ਗੋਲ ਗਲੇ ਦੀ ਟੀ ਸ਼ਰਟ ਵੀ ਪਾਈ ਦੀ ਹੈ, ਹਾਲਾਂਕਿ ਕਈ ਸਿੰਗਰਾਂ ਨੇ ਕਿਹਾ ਸੀ ਵੀ ਗੋਲ ਗਲੇ ਦੀ ਟੀ ਸ਼ਰਟ ਨਾਲ ਪੱਗ ਨਹੀਂ ਬੰਨੀ ਦੀ, ਅਤੇ ਆਪਾਂ ਤਾਂ ਪਾਈਏ, ਹੁਣ ਲੋਕ ਵੀ ਪਾਉਂਦੇ ਨੇ, ਹਨਾ। ਅਤੇ ਉੱਥੋਂ ਸ਼ੁਰੂ ਹੋਇਆ ਮੇਰਾ ਵੀ ਕੱਪੜਿਆਂ 'ਚ ਵਧੀਆ ਲੱਗੀ ਹੈ, ਫਿਰ ਐਡਵਾਂਸ ਹੁੰਦੇ ਗਏ, ਫਿਰ ਐਂ ਸੀਗਾ ਵੀ ਸ਼ਰਟਲੈਸ ਵੀ ਵਧੀਆ ਲੱਗੀ ਹੈ, ਹਨਾ। ਅਤੇ ਇਹਦੇ ਨਾਲ ਨਾਲ ਵੀ ਸਟਰੈਂਥ ਵੀ ਹੋਏ, ਹਾਂਜੀ, ਹਨਾ। ਵੀ ਘਰ ਦੇ ਆਮ ਕੰਮ ਵੀ ਕਰਨੇ ਆ ਤੁਸੀਂ, ਉਹਦੇ ਲਈ ਵੀ ਸਾਨੂੰ ਸਟਰੈਂਥ ਚਾਹੀਦੀ ਹੈ। ਅਤੇ ਇਹ ਮੇਰੇ ਲਈ ਫਿਟਨੈਸ ਹੈ ਕਿ ਇੱਕ ਕੰਬੀਨੇਸ਼ਨ ਆਫ ਸਟਰੈਂਥ ਐਂਡ ਫਿਜ਼ੀਕ ਦੋਨੋਂ। ਜੀ, ਤੇ ਜਿਮ ਦਾ ਕਿੰਨਾ ਇਹਦੇ ਵਿੱਚ ਯੋਗਦਾਨ ਰਹਿੰਦਾ, ਜਿਮ ਕਿੰਨੀ ਕੁ ਜ਼ਰੂਰੀ ਹੈ ਵੀ ਜਿਮ ਜਾਣਾ? ਤੁਹਾਡੇ ਕੁਐਸਚਨ ਤੇ ਮੈਂ ਆਉਣਾ ਕਿ ਤੁਸੀਂ ਕਹਿ ਰਹੇ ਸੀਗੇ ਵੀ ਕੀ ਜਿਮ ਤੋਂ ਬਿਨਾਂ ਵੀ ਫਿੱਟ ਰਿਹਾ ਜਾ ਸਕਦਾ ਹੈ। ਦੇਖੋ ਬਿਲਕੁਲ ਰਿਹਾ ਜਾ ਸਕਦਾ ਹੈ, ਬਟ ਮੈਂ ਇਹੀ ਸੁਜੈਸਟ ਕਰਦਾ ਕਿ ਜਿਮ ਹਰੇਕ ਨੂੰ ਕਰਨਾ ਚਾਹੀਦਾ। ਕਿਉਂ? ਤੁਸੀਂ ਜਿਮ ਨਾ ਵੀ ਕਰੋ, ਤੁਸੀਂ ਘਰ ਵੇਟਸ ਰੱਖੋ ਆਪਣੇ। ਮੇਰਾ ਕਹਿਣ ਦਾ ਮਤਲਬ ਹੈ ਕਿ ਵੇਟ ਟ੍ਰੇਨਿੰਗ ਹਰੇਕ ਬੰਦੇ ਨੂੰ ਕਰਨੀ ਚਾਹੀਦੀ ਹੈ। ਅਤੇ ਦੂਜੀ ਗੱਲ ਇਹ ਮੈਡਮ, ਜਿਮ ਕਿੰਨਾ ਜ਼ਰੂਰੀ ਹੈ? ਹੁਣ ਦੇਖੋ, ਜੇ ਜਿਮ ਤੁਸੀਂ ਨਹੀਂ ਕਰੋਗੇ, ਯਾਨੀ ਕਿ ਫਿਜ਼ੀਕਲ ਐਕਟੀਵਿਟੀ ਜਿਹੜੀ ਹੈਗੀ ਆਪਣੀ ਘੰਟੇ ਦੀ 40 ਮਿੰਟ ਦੀ ਨਹੀਂ ਕਰੋਗੇ, ਤਾਂ ਤੁਹਾਨੂੰ ਉਨੀਆਂ ਹੀ ਆਪਣੀ ਡਾਇਟ ਦੇ ਉੱਤੇ ਰਿਸਟ੍ਰਿਕਸ਼ਨਸ ਆਉਣੀਆਂ ਪੈਣਗੀਆਂ, ਉਨਾ ਹੀ ਘੱਟ ਖਾਣਾ ਹੋਊਗਾ। ਤੇ ਆਪਾਂ ਖਾਣ ਪੀਣ ਦੇ ਵੀ ਸ਼ੌਂਕੀ ਹੁੰਦੇ ਹਾਂ, ਹਨਾ, ਫਿਰ ਆਪਾਂ ਜਿਮ ਵੀ ਨਹੀਂ ਜਾਣਾ, ਫਿਰ ਆਪਾਂ ਕਹਿੰਦੇ ਹਾਂ ਫਿੱਟ ਵੀ ਰਹੀਏ, ਸਾਰਾ ਕੁਝ ਪੋਸੀਬਲ ਨਹੀਂ ਹੈਗਾ। ਸੋ ਠੀਕ ਹੈ, ਅਗਰ ਜਿਮ ਨਹੀਂ ਜਾਣਾ ਨਾ ਜਾਓ, ਫਿਰ ਡਾਇਟ ਤੇ ਇੰਨੇ ਰਿਸਟ੍ਰਿਕਸ਼ਨ ਤੁਹਾਨੂੰ ਲਾਣੇ ਪੈਣਗੀਆਂ, ਉਹ ਹਰੇਕ ਲਈ ਪੋਸੀਬਲ ਨਹੀਂ ਹੁੰਦਾ। ਬਿਲਕੁਲ ਬਿਲਕੁਲ, ਜੇ ਤੁਸੀਂ ਆਪਾਂ ਕੁਝ ਆਪਦੇ ਪਸੰਦੀਦਾ ਖਾਂਦੇ ਹਾਂ ਤਾਂ ਉਹਨਾਂ ਨੂੰ ਬਰਨ ਕਰਨਾ ਵੀ ਜ਼ਰੂਰੀ ਆ। ਤੇ ਦੂਜੀ ਗੱਲ ਇਹ ਵੀ ਹੁੰਦੀ ਹੈ, ਬਹੁਤ ਇੰਪੋਰਟੈਂਟ, ਆਪਾਂ ਨੂੰ ਸਾਈਕੋਲੋਜੀ ਸਮਝਣੀ ਪਊਗੀ। ਜਦੋਂ ਆਪਾਂ ਜਿਮ ਦੀ ਫੀਸ ਪੇ ਕਰਦੇ ਹਾਂ 6 ਮਹੀਨੇ ਦੀ, ਸਾਲ ਦੀ, ਆਪਾਂ ਜਾਂਦੇ ਹਾਂ, ਫਿਰ ਆਪਾਂ ਨੂੰ ਵੀ ਪੈਸੇ ਦਿੱਤੇ ਹੋਏ ਆ, ਜਾਈਏ ਆਪਾਂ, ਨਾਲੇ ਆਪਾਂ ਰੋਜ਼ ਇੱਕ ਰੂਟੀਨ ਬਣ ਜਾਂਦਾ ਐਕਚੁਅਲੀ ਆਪਣਾ। ਤੇ ਆਪਾਂ ਨਵੇਂ ਬੰਦਿਆਂ ਨੂੰ ਦੇਖਦੇ ਹਾਂ, ਉਹਨੂੰ ਦੇਖ ਕੇ ਆਪਾਂ ਹੋਰ ਮੋਟੀਵੇਟ ਹੁੰਦੇ ਹਾਂ। ਹਾਂਜੀ, ਆਪਣੇ ਤੋਂ ਕੋਈ ਵਧੀਆ ਫਿਜ਼ੀਕ ਵਾਲਾ ਦਿਖਦਾ ਹੈ ਜਾਂ ਕੋਈ ਕੁੜੀ ਹੈ ਉਹਨੂੰ ਤਗੜੀ ਕੁੜੀ ਦਿਖਦੀ ਹੈ, ਉਹ ਕਹਿੰਦੀ ਮੈਂ ਵੀ ਜਿਵੇਂ ਵਰਗੀ ਬਣਨਾ। ਸੋ ਇਹ ਮੋਟੀਵੇਸ਼ਨ ਫੈਕਟਰ ਬੜਾ ਵੱਡਾ ਰੋਲ ਪਲੇ ਕਰਦਾ ਹੈ। ਇੱਕ ਬੰਦਾ ਜਿਮ ਜਾਂਦਾ ਵਰਸਿਸ ਇੱਕ ਬੰਦਾ ਸੋਚਦਾ ਕਿ ਮੈਂ ਘਰ ਹੀ ਕਰ ਲਾਂਗਾ ਕੁਛ, ਵਾਕ ਕਰ ਲਾਂਗਾ ਕੁਛ ਕਰ ਲਾਂਗਾ, ਹਨਾ, ਸਾਥ ਆਪਾਂ ਕਹਿੰਦੇ ਹਾਂ, ਬਹੁਤ ਮੈਟਰ ਕਰਦਾ ਹੁੰਦਾ। ਬਿਲਕੁਲ, ਦੈਟਸ ਵਾਈ ਜਿਮ ਮੈਂ ਕਹਿੰਦਾ ਵੀ ਹਾਂ ਸਭ ਨੂੰ ਕਰਨਾ ਚਾਹੀਦਾ। ਉਹਦੇ ਨਾਲ ਤੁਹਾਡੇ ਜਿਹੜੇ ਮਸਲਸ ਨੇ ਉਹ ਸਟਰੋਂਗ ਹੁੰਦੇ ਨੇ, ਠੀਕ ਹੈ ਜੀ। ਬੋਨ ਡੈਂਸਿਟੀ ਜਿਹੜੀ ਤੁਹਾਡੀ ਹੈ ਉਹ ਵੱਧਦੀ ਹੈ। ਬੋਨ ਡੈਂਸਿਟੀ ਕੀ ਹੈ? ਹੱਡੀਆਂ ਮਜ਼ਬੂਤ ਹੋਣ ਦੀ ਹੈ ਸ਼ਮਤਾ, ਠੀਕ ਹੈ, ਚਾਹੇ ਉਹ ਮੁੰਡਾ ਹੈ ਚਾਹੇ ਉਹ ਕੁੜੀ ਹੈ, ਠੀਕ ਹੈ। ਇਹਦਾ ਫਾਇਦਾ ਕੀ ਰਹੂਗਾ? ਜਿਹਦੇ ਮਸਲਸ ਆਪਣੇ ਜ਼ਿਆਦਾ ਵਧਣਗੇ ਅਤੇ ਬੋਨ ਡੈਂਸਿਟੀ ਵਧੂਗੀ, ਅੱਗੇ ਫਿਊਚਰ 'ਚ ਜਾ ਕੇ ਤੁਹਾਨੂੰ ਜਿਹੜੀਆਂ ਲੋਕਾਂ ਨੂੰ ਜੁਆਇੰਟਸ 'ਚ ਪ੍ਰੋਬਲਮ ਆਉਂਦੀ ਹੈ, ਓਸਟੀਓਪਰੋਸਿਸ ਫੀਮੇਲਸ ਨੂੰ ਜ਼ਿਆਦਾ ਹੁੰਦਾ ਹੈ, ਠੀਕ ਹੈ, ਉਹ ਦਿੱਕਤ ਨਹੀਂ ਆਊਗੀ। ਅੱਛਾ, ਫੀਮੇਲਸ ਨੂੰ ਨਾ ਇੱਕ ਇਹ ਮੈਂ ਪੁੱਛਣਾ ਚਾਹੁੰਦੀ ਹਾਂ ਵੀ ਮਿਥ ਹੈ ਜਾਂ ਇਹ ਸਾਇੰਟੀਫਿਕਲੀ ਸਹੀ ਆ? ਫੀਮੇਲਸ ਨੂੰ ਨਾ ਵੇਟ ਟ੍ਰੇਨਿੰਗ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਵੀ ਉਹ ਨਾ ਕਰੋ, ਉਹਦੇ ਨਾਲ ਤੁਹਾਡੀ ਬੋਡੀ ਜਿਵੇਂ ਮੇਲ ਤਰੀਕੇ ਦੀ ਫਿਜ਼ੀਕ ਬਣ ਜੂਗੀ। ਨਹੀਂ ਨਹੀਂ ਨਹੀਂ, ਦੇਖੋ ਇਹ ਬਹੁਤ ਗਲਤ ਹੈ। ਇਹ ਇਹ ਤੋਂ ਅੱਜ ਤੋਂ 10 ਸਾਲ ਪਹਿਲਾਂ ਜਦੋਂ ਕੁੜੀਆਂ ਨੂੰ ਮਤਲਬ ਇੰਟਰਨੈਟ 'ਤੇ ਨੌਲੇਜ ਨਹੀਂ ਸੀਗੀ ਤਾਂ ਹੁੰਦਾ ਸੀਗਾ। ਅੱਜ ਕੱਲ੍ਹ ਤੁਸੀਂ ਕੋਈ ਵੀ ਜਿਮ ਚਲੇ ਜਾਓ, ਮੇਜੋਰਿਟੀ ਕੁੜੀਆਂ ਤੁਹਾਨੂੰ ਵੇਟ ਟ੍ਰੇਨਿੰਗ ਕਰਦੇ ਦਿਖ ਜਾਣਗੀਆਂ, ਮਤਲਬ ਉਹ ਵੇਟਸ ਮੁੰਡੇ ਜਿਵੇਂ ਕਰ ਰਹੇ ਨੇ ਸੇਮ ਉੱਦਾਂ ਹੀ ਕਰ ਰਹੇ ਹੋਣਗੀਆਂ। ਹਾਲਾਂਕਿ ਜੇ ਕੋਈ ਬਹੁਤ ਹੀ ਬੇਕਾਰ ਕਿਸੇ ਟ੍ਰੇਨਰ ਦੇ ਜਾਂ ਜਿਮ 'ਚ ਚੜੀਗੀ, ਹਨਾ, ਉੱਥੇ ਉਹਨੂੰ ਗਲਤ ਰਾਹ ਪਾਇਆ ਜਾ ਰਿਹਾ ਹੈ। ਇਹਦੇ ਪਿੱਛੇ ਦੂਜਾ ਕਾਰਨ ਇਹ ਵੀ ਹੁੰਦਾ ਕਿ ਟ੍ਰੇਨਰ ਦੇਖੋ ਬੜੇ ਬਿਜ਼ੀ ਹੁੰਦੇ ਨੇ ਜਿਮ ਦੇ ਵਿੱਚ, ਇੱਕ ਜਿਮ ਦੇ ਵਿੱਚ 200-300-400 ਬੰਦਾ ਆਉਂਦਾ ਹੈ। ਫਿਰ ਉਹ ਕੀ ਕਰਦੇ ਨੇ, ਕੁੜੀਆਂ ਨੂੰ ਕਹਿ ਦਿੰਦੇ ਨੇ ਵੀ ਤੂੰ ਸਿਰਫ ਟ੍ਰੈਡਮਿਲ 'ਤੇ ਚੱਲ ਲੈ, ਹਨਾ,
बट जे तुसी किसे नूं कुड़ी पे करदी है पर्सनल ट्रेनिंग वास्ते तां डेफिनेटली उहनूं सही गाइडेंस मिलेगी। उह सेम ट्रेनर जिहड़ा तुहानूं ट्रेडमिल ते चलण लई कह रिहा है उह तुहानूं खुद वेट ट्रेनिंग कराऊगा। गल इह डाइट दा किन्ना क तुसी रोल मानदे हो? वैसे तो चलो ये साइंटिफिकली हैगा ही है कि 80% कहिंदे वी डाइट काम करदी है ते 20% तुहाडी एक्सरसाइज काम करदी है तुहानू फिट रखण दे विच। ते जिवें डाइट दे विच एक चीज़ जिवें कुछ लोकां ने जिवें फिट रहना वेट घटाउणा या अपनी लूज़ करना है ना वेट लूज़ करना तां कुछ क्रेविंग्स हुंदियां ने खाण दियां भी कोई कुछ चीज़ां हुंदियां ने आपां नूं भी कह दिंदे ने डाइटिशियंस कह दिंदे ने भी ये तुहानूं छड्डना पऊ वेट घटाउण दे लई ते ओह नहीं छड्ड पाउंदे कई लोग तां मतलब की कुछ छड्डना पै सकदा भी जे असीं फिट रहना तां। अच्छा फिट रहना ते की छड्डना पैंदा? हांजी देखो तुसीं मेरे कोल आए इत्थे सब तों पहलां इत्थे आपां की पीता आपां जूस पीता। हांजी उहदे च की सीगी शुगर सीगी उहदे च शुगर ओह मैं भी पीती। हांजी मैं तां नहीं कहिंदा नहीं मैं नहीं पीऊंगा तुसीं पीओ ठीक है। सो इहदा गल इह है वी तुहानूं कोई भी चीज़ मैं कहिंदा दुनिया की कोई भी चीज़ चाहे जिन्नी मर्जी ऑयली है जिन्नी मर्जी शुगर वाली है छड्डन की लोड़ नहीं है। शायद कईआं नूं इह गल शॉकिंग लग सकती है ठीक है जी बट इह शॉकिंग नहीं है। क्यों? क्योंकि इहदी मैटर करदी है क्वांटिटी। तुसीं हफ्ते च खांदे किन्नी क वार हो इहनूं? इह तुहाडी डेली डाइट ही आही है डेली तुसीं आही खाई जाणा है फिर डेफिनेटली हार्मफुल है। बिल्कुल हफ्ते तुसीं इक वार खा लिया वह भी घट क्वानिटी खा लिया दैट इज़ फाइन। मेरा परसनली फंडा यह रहा है कि मैं दिन के 80% जी मेरी डाइट है ना 80-20 रूल आप कहने बड़ा एक फेमस है हरेक काम लिए है ना तो 80% डाइट मेरी क्लीन रही है यानी कि बड़ी प्योर जी साफ जी हरेक मतलब न्यूट्रिशियस रिच होएगी तो 20% मेरी मर्जी का चलूगा जो मैं खाना चाहना वो की होंगे मैं लाइफ इंजॉय भी करदा और हैल्दी भी रहना है ना। तो ये भी नहीं हो रहा कि मैं यार मैं तो अपने फेवरेट फूड नहीं खा पा रहा मैं कुछ बाहर का नहीं खा पा रहा फिर मैं जिम जाके की करा है जा मतलब है ना समझ रहे हो। हुण आपां चाह भी पीती उस भी चीनी सी हाँ जी हुण मैं 80% अगर सही खा रहा 20% मैं शुगर तो खाया तेल तो खाया फर्क नहीं पाऊगा प्रोवाइडेड तुसी एक्सरसाइज भी कर रहे हो ता ही मैं थानू कहा कि यह जिम तां जरूरी हो जाता है। हुण लोग की करते ने लोगों ने एक्सरसाइज भी नहीं करनी उपरों खाना भी यह सब कुछ है वह भी ज्यादा क्वानिटी छोटे स्नैक कह लो है ना दिन दे थोड़े ते यही पांच दे हिसाब नाल 35 मील हो गई हफ्ते दी ठीक है 80-20 दे हिसाब नाल 35 चो अगर थोड़िया 28 मील्स बिल्कुल सही ने तो 6 मील तुसी कुछ भी खा लिया ठीक ठाक मतलब अपनी पसंदीदा तुसी बिल्कुल सही रहोगे थानू प्रॉब्लम नहीं आऊगी बट ये 6 ही होण ये नहीं भी 28 जंक है 6 तुसी हेल्दी खा लिया देखो जी मैनू है ना मैं तो हेल्दी खाना ये नहीं समझना फिर अपन एक ना वो मतलब जिहड़ा कैलोरीज वाला भी मैनू लगता भी मोटा मोटा फंडा भी जिहड़े लोग समझना चाहते ने भी किवें आपां वेट ਕਟਾ ਸਕਦੇ ਆ ਤਾਂ ਉਹ ਮੈਂ ਵੀ ਉਹ ਚਾਹਨੀ ਆ ਵੀ ਤੁਸੀਂ ਉਹ ਵੀ ਲੋਕਾਂ ਨੂੰ ਜਿਵੇਂ ਸਮਝਾਇਆ ਜਾਵੇ ਕਿ ਜਿਹੜੀਆਂ ਜਿੰਨੀ ਆਪਾਂ ਕੈਲਰੀਜ਼ ਬਰਨ ਕਰਦੇ ਆ ਤੇ ਆਪਾਂ ਗੇਨ ਉਦੋਂ ਘੱਟ ਕਰੀਏ ਤਾਂ ਉਹ ਮੋਟਾ ਮੋਟਾ ਜਿਹੜਾ ਫੰਡਾ ਵੀ ਜਿਹੜੇ ਚਾਹੁੰਦੇ ਨੇ ਵੀ ਅਸੀਂ ਵੇਟ ਘਟਾਉਣਾ ਤਾਂ ਹਨਾ ਵੀ ਜ਼ਿਆਦਾ ਚੱਕਰਾਂ 'ਚ ਪੈਣ ਨਾਲੋਂ ਵੀ ਆਪਾਂ ਕੈਲਰੀਜ਼ ਦਾ ਵੀ ਹਿਸਾਬ ਕਿਤਾਬ ਰੱਖ ਸਕਦੇ ਹਾਂ। ਹੁਣ ਦੇਖੋ ਮੈਨੂੰ ਕੈਲਰੀਜ਼ ਦਾ ਇੱਦਾਂ ਹੈ ਕਿ ਇੱਕ ਆਮ ਬੰਦਾ ਜਿਹੜਾ ਜਿਹਦੀ ਡਾਇਟ ਹੀ ਬੜੀ ਖਰਾਬ ਹੈ ਉਹਨੂੰ ਕੈਲਰੀ ਕਾਊਂਟ ਕਰਨ ਦੀ ਲੋੜ ਨਹੀਂ ਉਹਦੀ ਆਪਾਂ ਡਾਇਟ ਦੇ ਵਿੱਚ ਵੈਸੇ ਹੀ ਆਪਾਂ ਕੁਝ ਮਾਈਨਰ ਚੇਂਜਸ ਕਰ ਦਈਏ ਨਾ ਯਾਨੀ ਕਿ ਪ੍ਰੋਟੀਨ ਵਧਾ ਦਈਏ ਡਾਇਟ ਦੇ ਵਿੱਚ ਜੀ ਤੇ ਉਹਦੇ ਕਾਰਬੋਹਾਈਡਰੇਟਸ ਅਗਰ ਓਵਰ ਖਾ ਰਿਹਾ ਹੈ ਤਾਂ ਘਟਾ ਦਈਏ ਤਾਂ ਉਹ ਵੈਸੇ ਹੀ ਵੇਟ ਲੂਜ਼ ਕਰ ਜੂਗਾ। ਹਾਂਜੀ ਨਾਲੇ ਕਿਉਂਕਿ ਕੈਲਰੀ ਕਾਊਂਟਿੰਗ ਜਿਹੜਾ ਕੰਮ ਹੈ ਇਹ ਆਸਾਨ ਨਹੀਂ ਹੈਗਾ ਕਿਉਂਕਿ ਤੁਸੀਂ ਦੇਖੋ ਹਰੇਕ ਚੀਜ਼ ਨੂੰ ਮੈਜਰ ਕਰ ਕਰਕੇ ਖਾਣਾ ਉਹ ਬੰਦਾ ਨਹੀਂ ਖਾ ਪਾਉਂਦਾ ਉਹਦੇ ਲਈ ਤੁਹਾਨੂੰ ਸਕਿਲਡ ਹੋਣਾ ਪਏਗਾ ਸਾਰੇ ਨਹੀਂ ਖਾ ਪਾਉਂਦੇ। ਹਾਂ ਬਿਲਕੁਲ ਆਪਾਂ ਨਵੇਂ ਬੰਦੇ ਨੂੰ ਕਹਿ ਦਈਏ ਤੈਨੂੰ ਹਰੇਕ ਚੀਜ਼ ਨਾਪ ਕੇ ਖਾਣੀ ਪਊਗੀ ਉਹ ਤਾਂ ਡਰ ਜੂਗਾ ਭੱਜ ਜੂਗਾ 2 ਦਿਨ ਦੇ ਵਿੱਚ ਹੀ ਕਿ ਮੈਂ ਨਹੀਂ ਕਰ ਸਕਦਾ ਭਰਾ ਹੈ ਨਾ। ਸੋ ਇਹ ਕਨਸੈਪਟ ਹੈ ਕਿ ਹਰੇਕ ਬੰਦੇ ਨੂੰ ਕੈਲਰੀ ਕਾਊਂਟਿੰਗ ਦੀ ਲੋੜ ਨਹੀਂ ਹੈਗੀ ਜਿਵੇਂ ਜਿਵੇਂ ਤੁਸੀਂ ਐਡਵਾਂਸ ਹੁੰਦੇ ਹੋ ਅਗਰ ਤੁਹਾਡੇ ਰਿਜ਼ਲਟ ਸਟੱਕ ਹੋ ਗਏ ਤੁਸੀਂ ਹੋਰ ਨਹੀਂ ਲੂਜ਼ ਕਰ ਰਹੇ ਵੇਟ ਜਾਂ ਹੋਰ ਨਹੀਂ ਗੇਨ ਕਰ ਰਹੇ ਜਾਂ ਕੋਈ ਐਥਲੀਟ ਹੈ ਉਹਦੀ ਪਰਫਾਰਮੈਂਸ ਨਹੀਂ ਵੱਧ ਰਹੀ
ਤਾਂ ਉਹਨੂੰ ਕੈਲਰੀਜ਼ ਤੇ ਜ਼ਿਆਦਾ ਕਾਊਂਟਿੰਗ ਤੇ ਧਿਆਨ ਦੇਣਾ ਪੈਂਦਾ ਹੈ। ਤੇ ਪ੍ਰੋਟੀਨ ਦੀ ਜਿਵੇਂ ਤੁਸੀਂ ਗੱਲ ਕੀਤੀ ਆ ਹੈ ਨਾ, ਤੇ ਪ੍ਰੋਟੀਨ ਵਾਲੀ ਵੀ ਮੈਂ ਕਿਤੇ ਪੜ੍ਹ ਰਹੀ ਸੀ ਕਿ ਭਾਰਤ ਦੇ 80% ਲੋਕਾਂ ਦੇ ਵਿੱਚ ਪ੍ਰੋਟੀਨ ਡੈਫੀਸ਼ੀਐਂਸੀ ਆ, ਤੇ ਜਿੰਨੇ ਵੀ ਮਤਲਬ ਮੋਸਟਲੀ ਮੈਂ ਕਹੂੰਗੀ ਮੋਸਟਲੀ ਡਾਇਟੀਸ਼ੀਅਨਸ ਨੇ ਜਿਹੜੇ ਜਦੋਂ ਡਾਇਟ ਪਲਾਨ ਦਿੰਦੇ ਨੇ ਤਾਂ ਪ੍ਰੋਟੀਨ ਬਹੁਤ ਘੱਟ ਰੈਕਮੈਂਡ ਕਰਦੇ ਆ, ਤੇ ਉਹ ਜ਼ਰੂਰੀ ਆ ਮਤਲਬ ਆਪਣੀ ਬੋਡੀ ਨੂੰ, ਜਿਵੇਂ ਪ੍ਰੋਟੀਨ ਹੈ ਬਹੁਤ ਸਾਰੀਆਂ ਚੀਜ਼ਾਂ ਨੇ ਆਪਣੀ ਬੋਡੀ ਖੁਦ ਪ੍ਰੋਡਿਊਸ ਕਰ ਲੈਂਦੀ ਆ ਅੰਦਰੋਂ, ਪਰ ਪ੍ਰੋਟੀਨ ਆਪਾਂ ਨੂੰ ਬਾਹਰੋਂ ਲੈਣਾ ਪੈਂਦਾ, ਤੇ ਬਹੁਤ ਸਾਰੇ ਡਾਇਟੀਸ਼ੀਅਨਸ ਨੇ ਜਿਹੜੇ ਉਹ ਰੈਕਮੈਂਡ ਨਹੀਂ ਕਰਦੇ ਪ੍ਰੋਟੀਨ, ਇਹਦੇ ਬਾਰੇ ਤੁਹਾਡੀ ਕੀ ਰਾਏ ਆ? ਦੇਖੋ ਮੈਡਮ, ਹੁਣ 2023 ਚੱਲ ਰਿਹਾ ਹੈ ਤੇ ਅੱਜ ਦੇ ਟਾਈਮ 'ਚ ਮੈਂ ਕਹੂੰਗਾ ਕਿ ਜਿਹੜਾ ਵੀ ਥੋੜ੍ਹਾ ਬਹੁਤ ਵੀ ਸਿਆਣਾ ਡਾਇਟੀਸ਼ੀਅਨ ਹੈ, ਜਿਹੜਾ ਵੀ ਆਪਣੇ ਕੰਮ ਪ੍ਰਤੀ ਸੀਰੀਅਸ ਹੈ ਜਾਂ ਅਪਗ੍ਰੇਡਿਡ ਹੈ, ਉਹਨੂੰ ਪਤਾ ਪ੍ਰੋਟੀਨ ਦੀ ਕਿੰਨੀ ਇੰਪੋਰਟੈਂਸ ਹੈ। ਕਿਉਂ? ਕਿਉਂਕਿ ਬਾਕੀ ਜਿੰਨੇ ਵੀ ਫੂਡ ਹੈ ਆਪਣੇ, ਜਾਂ ਫੈਟਸ ਹੋ ਗਏ ਜਾਂ ਕਾਰਬੋਹਾਈਡਰੇਟਸ ਹੋ ਗਏ, ਤੀਜਾ ਪ੍ਰੋਟੀਨ ਹੋ ਗਿਆ, ਪ੍ਰੋਟੀਨ ਦਾ ਥਰਮਿਕ ਇਫੈਕਟ ਆਫ ਫੂਡ ਜਿਹਨੂੰ TEF ਕਹਿੰਦੇ ਨੇ ਸਭ ਤੋਂ ਜ਼ਿਆਦਾ ਹੁੰਦਾ ਹੈ, ਠੀਕ ਹੈ, ਤੇ ਉਹਨੂੰ ਡਾਇਜੈਸਟ ਕਰਨ ਲਈ ਤੁਹਾਡੀ ਬੋਡੀ ਨੂੰ ਉਨੀ ਹੀ ਐਨਰਜੀ ਚਾਹੀਦੀ ਹੁੰਦੀ ਹੈ, ਤੁਹਾਡੀ ਉਨੀ ਹੀ ਬਰਨ ਹੋ ਰਹੀ ਹੁੰਦੀ ਹੈ। ਦੂਜੀ ਗੱਲ, ਇਹ ਤੁਹਾਨੂੰ ਜ਼ਿਆਦਾ ਦੇਰ ਤੱਕ ਫਿਲ ਰੱਖਦਾ ਹੈ, ਬਿਲਕੁਲ, ਜ਼ਿਆਦਾ ਦੇਰ ਤੱਕ ਤੁਸੀਂ ਫੁੱਲ ਰਹੋਗੇ ਨਹੀਂ, ਮਹਿਸੂਸ ਕਰੋਗੇ ਨਹੀਂ ਲੱਗੂਗੀ, ਹਾਂਜੀ, ਓਬਵੀਅਸ ਜੀ ਗੱਲ ਹੈ। ਇਹਨੂੰ ਇੰਗਲਿਸ਼ ਦੇ ਵਿੱਚ ਆਪਾਂ ਸਟਾਈਟੀ ਕਹਿ ਦਿੰਦੇ ਹਾਂ, SATIETY, ਓਕੇ, ਠੀਕ ਹੈ, ਤੁਸੀਂ ਜ਼ਿਆਦਾ ਦੇਰ ਤੱਕ ਸੰਤੁਸ਼ਟ ਰਹੋਗੇ ਜੀ। ਤੇ ਦੂਜੀ ਗੱਲ, ਤੁਸੀਂ ਕਹਿ ਰਹੇ ਸੀਗੇ ਵੀ ਉਹ ਰਿਕਮੈਂਡ ਘੱਟ ਕਰ ਰਹੇ ਨੇ, ਹਾਂਜੀ, ਤੇ ਉਹਨਾਂ ਨੂੰ ਚਾਹੀਦਾ ਵੀ ਆਪਣੇ ਥੋੜੀ ਜਿਹੀ ਜਿਹੜੀ ਨੌਲੇਜ ਹੈ ਅਪਗ੍ਰੇਡ ਕਰੋ। ਅਗਰ ਤੁਸੀਂ 10 ਸਾਲ ਪਹਿਲਾਂ 20 ਸਾਲ ਪਹਿਲਾਂ ਦਾ ਕੋਰਸ ਕੀਤਾ ਹੋਇਆ ਹੈ, ਤੁਸੀਂ ਅਪਗ੍ਰੇਡ ਕਰੋ, ਦੇਖੋ ਅੱਜ ਕੀ ਚੱਲ ਰਿਹਾ, ਅੱਜ ਦੀ ਨਵੀਂ ਰਿਸਰਚ ਕੀ ਕਹਿ ਰਹੀ ਹੈ। ਇਹ ਨਹੀਂ ਹੋਣਾ ਚਾਹੀਦਾ ਵੀ ਆਪਾਂ ਇੱਕ ਵਾਰ ਕੋਰਸ ਕਰ ਲਿਆ ਤੇ ਫਿਰ ਆਪਾਂ ਸਭ ਕੁਝ ਛੱਡ ਕੇ ਬਹਿ ਗਏ ਜੀ, ਵੀ ਸਾਨੂੰ ਤਾਂ ਸਭ ਆਉਂਦਾ ਹੈ ਨਾ, ਕਿਉਂਕਿ ਇਹ ਰਿਸਰਚ ਵਾਰ ਵਾਰ ਚੇਂਜ ਹੋ ਰਹੀ ਹੈ, ਚੀਜ਼ਾਂ ਨਵੀਆਂ ਆ ਰਹੀਆਂ, ਅਪਗ੍ਰੇਡ ਹੋ ਰਹੀਆਂ ਹੈ ਨਾ। ਪ੍ਰੋਟੀਨ ਨੂੰ ਲੈ ਕੇ ਇੱਕ ਜਨਰਲ ਗਾਈਡਲਾਈਨ ਇਹ ਹੈ ਕਿ ਹਰੇਕ ਬੰਦਾ, ਚਾਹੇ ਉਹ ਕੋਈ ਐਕਟੀਵਿਟੀ ਕਰਦਾ ਚਾਹੇ ਨਹੀਂ ਕਰਦਾ, ਚਾਹੇ ਉਹ ਜਿਮ ਕਰਦਾ ਚਾਹੇ ਨਹੀਂ ਕਰਦਾ, ਉਹਨੂੰ 1 gram per kg ਆਫ ਬੋਡੀ ਵੇਟ ਤਾਂ ਲੈਣਾ ਹੀ ਚਾਹੀਦਾ। ਹਾਂਜੀ ਹਾਂਜੀ, ਠੀਕ ਹੈ, ਕੰਡੀਸ਼ਨ ਇਹ ਹੈ ਕਿ ਉਹ ਵੱਧ ਓਬੀਸ ਕੈਟਾਗਰੀ ਚ ਨਾ ਹੋਏ ਬਹੁਤ, ਠੀਕ, ਥੋੜਾ ਬਹੁਤ ਓਵਰ ਵੇਟ ਵੀ ਹੈ, ਦੈਟਸ ਫਾਈਨ, ਕੋਈ 70 ਕਿਲੋ ਦਾ ਬੰਦਾ ਹੈ ਉਹਨੂੰ 70 ਕਿਲੋ ਹਾਈ ਕੁਆਲਿਟੀ ਪ੍ਰੋਟੀਨ ਚਾਹੀਦਾ, ਇਹ ਤੁਸੀਂ ਰਿਕਮੈਂਡ ਕਰ ਸਕਦੇ ਹੋ। ਬਿਲਕੁਲ ਬਿਲਕੁਲ। ਅੱਛਾ, ਇੱਕ ਨਾ ਆਪਣੇ ਪੰਜਾਬ ਬਾਰੇ ਖਾਸ ਤੌਰ 'ਤੇ ਮੈਂ ਗੱਲ ਕਰੂੰਗੀ, ਪੰਜਾਬੀਆਂ ਦਾ ਖਾਣਾ ਬਹੁਤ ਫੇਮਸ ਆ, ਪਰੌਂਠੇ, ਆਲੂ ਵਾਲੇ ਪਰੌਂਠੇ, ਔਰ ਇੱਕ ਜਿਹੜੀ ਸਭ ਤੋਂ ਚੀਜ਼ ਮਾੜੀ ਵੀ ਕਹਿ ਦਿੰਦੇ ਉਹਨੂੰ ਆਪਾਂ, ਅਲਕੋਹਲ, ਹੈ ਨਾ, ਵੀ ਪੰਜਾਬੀ ਸ਼ਰਾਬ ਬਹੁਤ ਜ਼ਿਆਦਾ ਪੀਂਦੇ ਨੇ, ਅਤੇ ਫਿਟਨੈਸ ਦੇ ਵਿੱਚ ਜਿਹੜੀ ਅਲਕੋਹਲ ਇਨਟੇਕ ਹੈ ਉਹ ਕਿੰਨਾ ਕੁ ਇਫੈਕਟ ਪਾਉਂਦੀ ਆ? ਮੈਂ ਸਮਝਦਾ ਮੈਡਮ ਸਿਰਫ ਪੰਜਾਬ 'ਚ ਨਹੀਂ, ਇਹ ਸਿਰਫ ਜ਼ਿਆਦਾ ਪੰਜਾਬੀਆਂ ਨੂੰ ਟਾਈਪ ਕਾਸਟ ਕੀਤਾ ਜਾਂਦਾ ਵੀ ਪੰਜਾਬੀ ਤਾਂ ਬਸ ਦਾਰੂ ਪੀ ਕੇ ਬੱਕਰੇ ਬੁਲਾਉਂਦੇ ਨੇ, ਆਪਣੇ ਗਾਣਿਆਂ 'ਚ ਆਪਾਂ ਨੂੰ ਐਂ ਸਿਖਾਇਆ ਜਾਂਦਾ ਹੈ ਨਾ ਵੀ ਆਪਾਂ ਤਾਂ ਇੱਦਾਂ ਦੇ ਬੰਦੇ ਹਾਂ, ਤਾਂ ਕਿ ਆਪਾਂ ਹੈ ਨਹੀਂ ਇੱਦਾਂ ਦੇ ਸਾਰੇ। ਅਤੇ ਦੂਜੀ ਗੱਲ ਕੀਤੀ ਜਾਵੇ ਵੀ ਫਿਟਨੈਸ ਦੇ ਵਿੱਚ ਅਲਕੋਹਲ ਦਾ ਕਿੰਨਾ ਕੁ ਹੈ, ਦੇਖੋ ਬਹੁਤ ਸਾਰੇ ਫਿਟਨੈਸ ਐਕਸਪਰਟ ਨੇ, ਪ੍ਰੋਫੈਸ਼ਨਲ ਨੇ, ਜਿਹੜੇ ਐਲਕੋਹਲ ਨੂੰ ਇੰਜੋਏ ਕਰਦੇ ਨੇ, ਠੀਕ ਹੈ। ਹੁਣ ਮੈਂ ਜਾਣ ਬੁੱਝ ਕੇ ਇਹੋ ਜਿਹੀਆਂ ਗੱਲਾਂ ਨਹੀਂ ਕਹੂੰਗਾ ਕਿ ਨਹੀਂ ਜੀ ਤੁਸੀਂ ਤਾਂ ਬਿਲਕੁਲ ਸ਼ਰਾਬ ਨਹੀਂ ਪੀਣੀ, ਤੁਸੀਂ ਫਿਟਨੈਸ ਦੇ ਵਿੱਚ ਬਹੁਤ ਨੁਕਸਾਨ ਕਰੂਗੀ, ਗੱਲ ਸਾਰੀ ਮੋਡਰੇਸ਼ਨ 'ਤੇ ਹੈ। ਓਕੇ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਗੱਲ ਕਹੀ ਸੀਗੀ 80-20 ਰੂਲ, ਮੋਡਰੇਸ਼ਨ ਦੇ ਵਿੱਚ ਆਪਾਂ ਕੁਛ ਵੀ ਕੰਜ਼ਿਊਮ ਕਰ ਰਹੇ ਹਾਂ, ਕੁਛ ਵੀ ਲੈ ਰਹੇ ਹਾਂ, ਦੈਟ ਇਜ਼ ਫਾਈਨ, ਹੈ ਨਾ। ਹੁਣ ਇਹ ਨਹੀਂ ਹੈ ਵੀ ਤੁਹਾਡਾ ਕਿਸੇ ਦਾ ਲਾਈਫ ਸਟਾਈਲ ਹੈ, ਕੋਈ ਪਾਰਟੀ 'ਤੇ ਜਾਂਦਾ ਹੈ ਉੱਥੇ ਸ਼ਰਾਬ ਪੀਂਦਾ 10 ਦਿਨ ਬਾਅਦ 20 ਦਿਨ ਬਾਅਦ 30 ਦਿਨ ਬਾਅਦ ਕਿ ਉਹਨੂੰ ਉਹ ਵੀ ਬੰਦ ਕਰਨੀ ਪਊਗੀ ਤਾਂ ਫਿਟਨੈਸ ਆ ਸਕਦਾ, ਐਸਾ ਕੁਛ ਨਹੀਂ ਹੈ। ਬਟ ਹਾਂ, ਅਗਰ ਇਹ ਤੁਹਾਡੀ ਹੈਬਿਟ ਬਣ ਜਾਂਦੀ ਹੈ, ਤੁਸੀਂ ਕਈ ਬੰਦੇ ਇੱਦਾਂ ਦੇ ਹੋ ਜਾਂਦੇ ਨੇ ਵੀ ਸ਼ਰਾਬ ਤੋਂ ਬਿਨਾਂ ਨੀਂਦ ਨਹੀਂ ਆਉਂਦੀ, ਹੈ ਨਾ, ਉਹ ਗਲਤ ਹੈ। ਅਤੇ ਦੂਜੀ ਗੱਲ ਇਹ ਵੀ ਹੈ, ਇੱਕ ਬੰਦਾ ਜਿਹੜਾ ਸੀਰੀਅਸ ਹੋ ਜਾਂਦਾ ਆਪਣੀ ਬੋਡੀ ਪ੍ਰਤੀ ਵੀ ਜਿਹਨੇ ਫਿਜ਼ੀਕ ਬਣਾਉਣੀ ਹੈ ਜਾਂ ਸਟਰੈਂਥ ਗੇਨ ਕਰਨੀ ਹੈ, ਅਤੇ ਸ਼ਰਾਬ ਉਹਦੀ ਪਰਫੋਰਮੈਂਸ ਨੂੰ ਘਟਾ ਦਿੰਦੀ ਹੈ। ਓਕੇ, ਕਿਉਂਕਿ ਜਿਸ ਦਿਨ ਤੁਸੀਂ ਸ਼ਰਾਬ ਪੀਓਗੇ ਉਹਦਾ ਇਫੈਕਟ ਅਗਲੇ ਦਿਨ ਵੀ ਤੁਹਾਨੂੰ ਦਿਖੂਗਾ, ਤੁਸੀਂ ਸੌ ਕੇ ਉੱਠੋਗੇ ਤੁਹਾਨੂੰ ਹੈਂਗਓਵਰ ਹੋਊਗਾ, ਤੁਹਾਡੀ ਪਰਫੋਰਮੈਂਸ ਜਿਮ ਦੇ ਵਿੱਚ ਇੰਨੀ ਤਗੜੀ ਨਹੀਂ ਜਾਊਗੀ, ਅਤੇ ਤੁਸੀਂ ਮਸਲ ਉਨਾ ਵੇਟ ਨਹੀਂ ਚੱਕ ਪਾਓਗੇ, ਹੈ ਨਾ। ਦੂਜੀ ਗੱਲ, ਤੁਹਾਡਾ ਫੈਟ ਲੋਸ ਜਿਹੜਾ ਹੈਗਾ ਉਹਨੂੰ ਵੀ ਇਹ ਘਟਾ ਦੂਗੀ। ਓਕੇ, ਤੋ ਇੱਦਾਂ ਤੁਹਾਡੇ ਹਾਰਮੋਨਸ ਆਪਣੇ ਡਿਸਟਰਬ ਕਰਦੀ ਹੈ, ਇਸ ਕਰਕੇ ਵਾਂਸ ਇਨ ਅ ਵਾਈਲ ਇਟਸ ਫਾਈਨ, ਬਟ ਤੁਸੀਂ ਰੈਗੂਲਰਲੀ ਨਹੀਂ ਕਰ ਸਕਦੇ ਜੀ। ਅੱਛਾ, ਆਪਣੇ ਨਾ ਡਾਇਟ ਨੂੰ ਲੈ ਕੇ ਬਹੁਤ ਸਾਰੇ ਨਾ ਮਿਸਕਨਸੈਪਸ਼ਨਸ ਵੀ ਨੇ, ਹੈ ਨਾ, ਵੀ ਲੋਕਾਂ ਨੂੰ ਕਈ ਭਰਮ ਭੁਲੇਖਿਆਂ 'ਚ ਪਾਇਆ ਜਾਂਦਾ। ਇਹਦੇ ਵਿੱਚ ਮੈਂ ਯੂਟਿਊਬ ਦਾ ਵੀ ਕਿਤੇ ਨਾ ਕਿਤੇ ਮੰਨਦੀ ਹਾਂ ਵੀ ਅਲੱਗ ਅਲੱਗ ਆਪਣੇ ਆਪਣੇ ਦੱਸ ਰਹੇ ਨੇ ਲੋਕ, ਹੈ ਨਾ। ਜਿਵੇਂ ਇੱਕ ਖਾਸ ਤੌਰ 'ਤੇ ਮੈਂ ਸਾਡੇ ਪਰਿਵਾਰਾਂ ਦੇ ਵਿੱਚ ਬਹੁਤ ਸੁਣਦੀ ਹੁੰਦੀ ਹਾਂ ਕਿ ਰੋਟੀ ਤੋਂ ਤੁਰੰਤ ਬਾਅਦ ਪਾਣੀ ਨਾ ਪੀਓ, ਜਾਂ ਹੈ ਨਾ ਵੀ ਇਹਦੇ ਨਾਲ ਤੁਸੀਂ ਮੋਟੇ ਹੁੰਦੇ ਹੋ, ਮੈਂ ਕਹਿ ਦਿੰਦੇ ਵੀ ਤੁਸੀਂ ਪਾਣੀ ਪੀਣਾ ਛੱਡ ਦਿਓ ਤੁਹਾਡਾ ਵੇਟ ਘੱਟ ਜੂਗਾ, ਜਾਂ ਫਿਰ ਜਿਵੇਂ ਕਈ ਲੋਕ ਨਾ ਫਾਸਟਿੰਗ ਕਰਦੇ ਆ ਵੀ ਇਕੱਲਾ ਫਰੂਟਸ ਤੇ ਸੈਲਡਸ ਤੇ ਜੂਸ ਤੇ ਹੀ ਆ ਜਾਂਦੇ ਆ, ਉਹ ਕਰਦਾ ਕਿਸੇ ਨਾ ਕਿਸੇ ਤਰੀਕੇ ਨਾਲ ਹੈਲਪ? ਤੁਸੀਂ ਦੋ ਕੁਐਸਚਨ ਪੁੱਛੇ ਆ, ਠੀਕ ਕਰਕੇ ਜਵਾਬ ਦਿੰਦਾ ਮੈਂ। ਪਹਿਲੀ ਗੱਲ ਤਾਂ ਰੋਟੀ ਦੇ ਨਾਲ ਪਾਣੀ ਪੀਣ ਵਾਲੀ ਜਿਹੜੀ ਗੱਲ ਹੈ ਜੀ, ਤੇ ਦੇਖੋ ਇਹ ਲੋਕੀ ਕਨਸੈਪਟ ਚੱਕਦੇ ਨੇ ਆਯੁਰਵੇਦਾ ਤੋਂ, ਕਿ ਆਯੁਰਵੇਦਾ ਕੀ ਕਹਿੰਦਾ ਹੈ।
पहली गल तो यह समझ लो कि आप अगर पूरा अपना जीवन बिताना है या तो तुम पूरा ही आयुर्वेदिक वे ना जी रहे हो तो गल करो ठीक है जी। ये नहीं भी एक गल आप आयुर्वेद चक ली दूजी आप 90% जिंदगी मॉडर्न वे ना जी रहे हैं है ना। तो ऐसा कुछ नहीं है कि रोटी में पानी नहीं पीना हों पी सकते हैं या खराब करूँगा। ये पिछले कंसैप्ट सिंपली ये है हम देखो जो बंदा वेट लूज करने की कोशिश कर रहा है उन्होंने सजेस्ट ये किया जाता है एक्चुअली कि तू अगर खाने तो पहला एक गिलास पानी पी ले या दो गिलास पानी पी ले तू रोटी अपनी घट खाएगी जाऊगी ओबियसली तेरा वेट लूज होएगा क्योंकि तेरा गोल है। हुण वही जिहड़ा बंदा वेट गेन करने की कोशिश कर रहा है उन्होंने आप नहीं कह सकते भी रोटी रोटी तो पहला पानी पी ला क्योंकि वह पहला ही घट खा रहा है कैलरी घट खा रहा है ना। सो ये कंसैप्ट मेन है। दूजी गल डाइजेशन कोई लेना देना नहीं है ठीक है। हुण लोग इडली सांभर खाते हैं सांभर की है पानी है हाँ जी। फिर तो उन्होंने प्रॉब्लम ही प्रॉब्लम आ गई। आप रोटी नाल अगर दाल भी खा रहे हैं दाल का बनी हुई है पानी वो भी तो पानी की बनी हुई है ना। आप रोटी के नाल सलाद खा रहे हैं टमाटर खा रहे हैं खीरा खा रहे हैं वो भी मेनली 90% 80% पानी ही है जी। सो ये एक मिथ है कि पानी आप पी लेंगे तो कुछ खराबी हो जूगी ऐसा कुछ नहीं होंगे अनलैस तुम कि 4 गिलास पानी पी रहे हो कोई पीता नहीं है। सो एंजॉय करो अपनी रोटी आराम अद्धा गिलास पानी पियो 1 गिलास पानी पियो इट डजेंट मैटर ठीक है जी। और दूसरा क्वेश्चन जेड़ा फ्रूट वगैरह ते अपनी डाइट। अच्छा हाँ जी हाँ जी अच्छा ये मिथ फैलाइया हुई है लोगों ने ना अलग अलग तरह की डाइट्स बनाई हुई है। फ्रूट डाइट चले जाओ कार्निवोर डाइट चले जाओ। कार्निवोर डाइट की है सिर्फ तुसी सारा दिन मांस ही खाओगे ओके। हर तरह की कई तरह की डाइट्स बनाई हुई है ठीक है। बट मैं थोड़ा एक गल पुछदा मैं थोड़ा कहवा भी सारा दिन फ्रूट खाई जा तो जी मैं थोड़ा स्टार्टिंग गल कही भी प्रोटीन आप चाहिए मांसपेशियों लिए ये डाइट के प्रोटीन कितने है नहीं है। फ्रूट्स प्रोटीन नहीं होंगे नैगलीजिबल मात्रा होंगे है ठीक है ना दे बराबर। हाँ जी बहुत ते दूजी गल ये डाइट के फैट्स कितने गए फ्रूट च अगेन फैट्स नहीं होंगे नैगलीजिबल ठीक है। फैट्स आपां नूं चाहिए अपने हॉर्मोन सही तरह काम करते रहन स्किन नूं चाहिए ब्रेन नूं भी चाहिए ने फैट्स। हाँ जी ते ओ जिहड़ी चीज जिहड़ी डाइट दे विच बेसिक न्यूट्रिएंट्स ही नहीं हैगे किवें सही हो सकती है सिर्फ टेंपरेरी कुछ कर सकती है ठीक है। लॉन्ग टर्म रिजल्ट कुछ नहीं मिलूगा लॉन्ग टर्म तुम हार्म करनगे ओके। सो ये तो बहुत सारिया गल्ला फिटनेस बारे हो गई तो मेन मेन मैनू लगता भी ये गल हुंदी है कि जिमें 80-20 का रूल क्या है ना भी आप हेल्दी भी खाओ तो नाल नाल जो चीज़ा सानू आप अपना मन भी नहीं मारना जिंदगी भी सोहने तरीके ज्यो पर जिस तरीके दे नाल जिमें जिमें समाज तरक्की कर रहा है उवें उवें असी ज़्यादा बीमारियों वाल घिर रहे हैं साड़ी हेल्थ प्रति सानू प्रॉब्लम ज़्यादा आ रही ने तो जरूरी बनता है कि असी सेहत को लैके कॉन्शियस होइए सेहत सानू की खाना चाहिए की नहीं खाना चाहिए किस तरीके दे नाल साड़ा लाइफ स्टाइल होना चाहिए इस नूं लैके आपां कॉन्शियस होइए तो कुछ ना कुछ सीखिए। इस करके असी अलग अलग विषयां ते तुहाडे नाल जिहड़ियां रूबरू इंटरव्यूज करवाउंदे रहिंदे आं ते बहुत बहुत धन्नवाद जी तुहाडा शुक्रिया।